بسم الله الرحمن الرحيم صلوات الحمد لله رب العالمين الصلاة والسلام اشرف الانبیاء والمرسلین صلوات ثم الصلاة من كان نبيا آدم بين الأمة والدين صلوات بسم الله الرحمن الرحيم اللهم إني أسألك بحق سیا بنت مزاحم آسن لیا حسین علیہ السلام صلوات میں پیادا بسم اللہ دی بے دا نقطہ عمران پتر علی جی میں تو سمجھو تھکے بیٹھے اس زندگی غازی رنگ لاوے بسم اللہ دی بیدا نقدا عمران سارے بلے سو تو لطف لے سو میں پیادا بسم اللہ دی بیدا نقدا عمران دا پتر علی سارے بلے سو تگلی لین پڑ سا بسم اللہ دی بیدا نقدا عمران دا پتر علی ہے جیڑا منگتیاں نو سلطان بناوے کائنات چوائد سخی ہے آیا دی شان دے وچ اتری ہے جیڑا ویر کرے غازی دے پیو نال دی ماں دی کائی غلطی ہے واہ واہ جی بھائی آدھے بھائی جنگ ویندے تے نکل آندے ہو اج تو تہاڈے گھر چاہے کڑو تے پانچ قصیدے واہ
ਭਾਈ ਵਾਹ, ਤੇਰੀ ਜ਼ਿੰਦਗੀ ਹੋਵੇ, ਸੰਜੀਓ ਤੁਹਾਡੇ ਬੱਚੜੇ ਜੀ, ਸੰਗ ਸਾਥ ਸਮੇਤ ਜੀਓ, ਆਬਾਦ ਸ਼ਾਦ ਰਹੋ, ਵਤਨ ਵਾਲਿਓ ਖੁਸ਼ਕਿਸਮਤ ਆ ਜੋ ਤੁਸੀਂ ਸੋਹਣਾ ਸੁਣ ਲੈਂਦੇ। ਦੁਆਈ ਕਰਦਾ ਤੇ ਕੋਸ਼ਿਸ਼ ਕਰਦਾ ਬਾਬਾ ਜੀ, ਉਹ ਗੱਲ ਰੰਗ ਵਾਲੀ ਕਸਰ ਮੌਲਾ ਹੁਸੈਨ ਜਾਣਦਾ, ਉਹ ਅੱਲਾ ਪਾਕ ਤੇਰੀ ਜ਼ਾਕਰੀ ਚੋਂ ਜੋ ਵੱਖਰੀ ਗੱਲ ਕੀਤੀ ਕੱਢ ਦੇ, ਅੱਲਾ ਭਾਏ ਮਾਲਕਾਂ ਦਾ ਕਰਮ, ਕਸਰ ਜਿਹੜੀ ਜ਼ਾਕਰੀ ਚੋਂ ਮੌਲਾ ਕੱਢ ਨਹੀਂ ਦਿੱਤੀ, ਰੰਗ ਵਾਲੀ ਕਸਰ ਕੱਢ ਦਿੱਤੀ। ਤੁਹਾਡੀਆਂ ਜ਼ਿੰਦਗੀਆਂ ਹੋਵੇ ਮਾਸ਼ਾਅੱਲਾ, ਗਾਜ਼ੀ ਰੰਗ ਲਾਵੇ ਇਸ ਮਹੀਨੇ 'ਚ। ਭਾਈ ਗੁਲਾਮ ਬਾਸ ਬੜੀਆਂ ਨਾਤਾਂ ਸੁਣੀਆਂ, ਨਾਤਾਂ ਲੋਕਾਂ ਪੜ੍ਹੀਆਂ ਹੀ ਬੜੀਆਂ, ਮੈਂ ਵੀ ਪੜ੍ਹੀਆਂ ਬਾਬਾ ਜੀ ਰਸੂਲ ਮਕਬੂਲ ਦੀਆਂ। ਬਿਸਮਿਲ੍ਲਾ ਭਾਈ ਨਵਾਜ਼, ਜ਼ਿੰਦਗੀ ਹੋਈ ਬਖਤ ਅਮਨ ਸਲਾਮਤ ਰਹੋ, ਅਮੜੀ ਹੁਸੈਨ ਦੀ ਤੁਹਾਨੂੰ ਕਿਸੇ ਦਾ ਮੁਹਤਾਜ ਨਾ ਕਰੇ। ਅੱਲਾ ਵਾਲਦਾ ਨੂੰ ਸਿਹਤ ਕਾਮਲਾ ਤਾ ਫਰਮਾਏ, ਤਮਾਮ ਮਰੀਜ਼ਾਂ ਨੂੰ ਸਦਕਾ ਬਿਮਾਰ ਕਰਬਲਾ ਦਾ ਅੱਲਾ ਬਾਦਸ਼ਾਹ ਸਿਹਤ ਕਾਮਲਾ ਅਤਾ ਫਰਮਾਵੇ। ਜਿੰਨਾ ਮੋਮਨਾਂ ਦੀਆਂ ਮੇਰੇ ਜ਼ਿੰਮੇ ਦੁਆਈਆਂ ਸ਼ਰੀਅਤ ਦੇ ਮੁਤਾਬਿਕ ਇਨਸਾਈ ਮੁਸਤਜਾ ਫਰਮਾਵੇ। ਤਾਇਰ ਅੱਬਾਸ ਬਿਮਾਰ ਹੈ, ਸਦਕਾ ਬਿਮਾਰ ਹੈ ਕਰਬਲਾ ਦਾ ਲਾਲ ਖਾਨ, ਅੱਛਾ ਭਾਈ ਜਾਨ ਦੀ ਬੱਚੀ ਬਿਮਾਰ ਹੈ, ਸਦਕਾ ਬਿਮਾਰ ਹੈ ਕਰਬਲਾ ਦਾ ਅੱਲਾ ਸਿਹਤ ਕਾਮਲਾ ਅਤਾ ਫਰਮਾਵੇ। ਕਸੀਦਾ ਜੀ ਇਮਾਮ ਦਾ ਜ਼ਹੂਰ ਹੋਵੇ। ਮੇਰੀ ਦਿੱਲੀ ਦੁਆ ਹੈ, ਮੈਂ 14 ਦਾ ਜ਼ਵਾਰ ਹਾਂ, ਬੈਤੁੱਲਾ ਦਾ ਹਾਜੀ ਹਾਂ, ਜਿਤਨੇ ਆਏ ਬੈਠੇ ਹੋ ਤੁਹਾਡੇ ਸਾਰਿਆਂ ਦੀ ਦਿੱਲੀ ਮਕਾਸਿਸ਼ ਰਹੀ ਪੂਰੇ, ਠੀਕ ਹੈ ਨਾ। ਅਤੇ ਤੁਸੀਂ ਨਾਤਾਂ ਸੁਣੀਆਂ ਹੁਸੈਨ, ਬਾਜ਼ਾਰ ਸਜੇ ਹੋਏ, ਗਲੀਆਂ ਬਾਬਾ ਜੀ ਸਜੀਆਂ ਹੋਈਆਂ, ਰੇਹੜੀਆਂ ਸਜੀਆਂ ਹੋਈਆਂ, ਊਠ ਰੇਹੜੇ ਸਜੇ ਹੋਏ, ਟਰੈਕਟਰ ਟਰਾਲੀਆਂ ਸਜੀਆਂ ਹੋਈਆਂ, ਇੱਕ ਜਗ੍ਹਾ 'ਤੇ ਟਰੈਕਟਰ ਬਣਾਈ ਵਧਿਆ, ਛੀਆਂ ਦੇ ਬੱਚੇ ਆਏ ਉਹਨਾਂ ਬਹੁਤ ਸਲਿਆ, ਅਤੇ ਉਹਨਾਂ ਆਖਿਆ ਬਈ ਵੇਖ ਲਿਓ ਸਾਡੀ ਅਕੀਦਤ, ਅਸਾਂ ਬੋਸੇ ਲੈਂਦੇ ਵਧਿਆ ਟਰੈਕਟਰ ਦੇ, ਅਸਾਂ ਛੱਬੀ ਬਣਾਵੀਏ ਤੁਸੀਂ ਰਾਹ ਰੋਕ ਲੈਂਦੇ ਹੋ, ਤੁਹਾਡੀ ਅਕੀਦਤ ਸਾਡੀ ਅਕੀਦਤ 'ਤੇ ਥੋੜ੍ਹਾ ਜਿਹਾ ਫਰਕ ਹੈ, ਅਸਾਂ ਤੁਸੀਂ ਛੱਬੀ ਟਰੈਕਟਰ ਦੀ ਬਣਾਈਏ ਬੋਸੇ ਪੈ ਲੈਂਦੇ ਹਾਂ, ਤੁਹਾਡੀ ਅਤੇ ਸਾਡੀ ਅਕੀਦਤ 'ਚ ਇਤਨਾ ਫਰਕ ਹੈ, ਅਸਾਂ ਛੱਬੀ ਬਣਾਵੀਏ ਅਸਾਂ ਤਾਂ ਤਲੂ ਆਪਣੇ ਬਾਲ ਟਪੈਂਦੇ ਹਾਂ, ਤੁਸੀਂ ਟਰੈਕਟਰ ਤਲੂ ਤਾਂ ਨਹੀਂ ਪਟਕ। ਰਸੂਲ ਅਕਰਮ ਦੀਆਂ ਨਾਤਾਂ ਹਰ ਕੈਂ ਪੜੀਆਂ, ਸਰਗੋਦਿਆ ਹੱਕ ਬਣਦਾ ਹਾਈ ਮੁਸਲਮਾਨਾਂ ਦਾ, ਜੋ ਕਾਇਨਾਤ ਦੇ ਰਸੂਲ ਦੀ ਸ਼ਾਨ ਦੇ ਨਾਲ ਨਾਲ ਮਲੀਕਤੁਲ ਅਰਬ ਜਿਵੇਂ ਸੁਣ ਲਿਆ, ਜ਼ਿੰਦਗੀ ਹੋਈ ਅੱਲਾ ਇਸ ਸੁਰ ਨੂੰ ਕਾਇਮ ਦਾਇਮ ਰੱਖੇ। ਹੱਕ ਬਣਦਾ ਹੀ ਮਲੀਕਤੁਲ ਅਰਬ ਮੋਸਨਾ ਇਸਲਾਮ, ਜਨਾਬ ਖਦੀਜਤੁਲ ਕੁਬਰਾ ਅਰਬ ਦੀ ਅਰਬਪਤੀ ਮਸਤੂਰ, ਕਾਇਨਾਤ ਦੇ ਰਸੂਲ ਦੇ ਨਾਲ ਨਾਲ ਉਹਦੀ ਸ਼ਾਨ ਹੀ ਬਿਆਨ ਕਰੇ ਨਾ, ਅਤੇ ਨਾਲੇ ਲੋਕਾਂ ਨੂੰ ਇਤਨਾ ਵੀ ਡਸ ਛੋੜੇ ਨਾ, ਕਾਇਨਾਤ ਦੇ ਰਸੂਲ 9 ਸ਼ਾਦੀਆਂ ਕੀਤੀਆਂ, ਸਿਹਰਾ ਬਣ ਕੇ ਹਿੱਕੀ ਦੇ ਬੂਹੇ 'ਤੇ ਜਾ ਬੋਲੋ, ਹੱਥ ਖੜਾ ਕਰਕੇ ਯਾਰ ਰਸੂਲ।
ਉਹ ਇੰਜ ਸਮਝੋ ਮੈਂ ਨਾਤ ਜਨਾਬ ਨੂੰ ਸੁਣਾਵਣ ਲੱਗਾ, ਜਨਾਬ ਖਦੀਜਤ ਅਲ ਕੁਬਰਾ ਦੀ ਹੈ ਸੁਣਾਵਾ ਕਦਰਦਾਨ ਲੋਕ ਜੀ। ਵਾਹ ਵਾਹ, ਇਹ ਅਕੀਦਤ ਦੀ ਮੰਜ਼ਲ ਹੈ। ਹਾਂ ਤੌਹੀਦ ਕੋ ਪਾਲਣ ਤੋ ਜਨਾਬ ਜ਼ਿੰਦਗੀ ਹੋਵੀ, ਵਕਤ ਨਹੀਂ ਜੀਂਦਾ ਰਵੇ, ਸਲਾਮਤ ਰਹੋ ਭਾਈ ਗੁਲਾਮ ਪਾਸ। ਜੀ ਬਸ ਹਾਂ, ਇੱਕ ਮਾਲ ਖਦੀਜਾ ਕਾ ਸੁਣਾਵਾਂ ਬਈ ਨਾਤ, ਸਲਵਾਤ ਪੜ੍ਹੋ ਬਾਵਾ ਦੀ ਬੁਲਾ। ਖੁਦਾ ਨੇ ਮੁੰਤਖਬ ਕਰਕੇ ਵਸਾਇਆ ਘਰ ਖਦੀਜਾ ਦਾ, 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 ਜਹਾਂ ਤੇ ਮੁਰਸਲੇ ਆਦਮ ਬਣਾਇਆ ਬਰ ਖਦੀਜਾ ਦਾ, ਬਣਾਇਆ ਬਰ ਖਦੀਜਾ ਦਾ, ਨਬੀ ਦੇ ਦੀਨ ਤੇ ਬੀਬੀ ਖਦੀਜਾ ਖਰਚ ਇੰਜ ਕੀਤਾ, ਨਬੀ ਦੇ ਦੀਨ ਤੇ ਬੀਬੀ ਖਦੀਜਾ ਖਰਚ ਇੰਜ ਕੀਤਾ, ਜਿਤਾ ਮੰਗੇ ਤੇ ਗਨੀ ਬਣ ਗਏ ਉਹ ਹੈ ਦਰ ਖਦੀਜਾ ਦਾ, ਜਿਤਾ ਮੰਗੇ ਤੇ ਗਨੀ ਬਣ ਗਏ ਉਹ ਹੈ ਖਦੀਜਾ ਦਾ, ਜਿਥਾ ਮੰਗੇ ਤੇ ਗਨੀ ਬਣ ਗਏ ਓਰੇ ਦਰ ਖਦੀਜਾ ਦਾ, ਜਿਥਾ ਮੰਗੇ ਤੇ ਗਨੀ ਬਣ ਗਏ ਓਰੇ ਦਰ ਖਦੀਜਾ ਦਾ, ਜਿਥਾ ਮੰਗੇ ਤੇ ਗਨੀ ਬਣ ਗਏ ਓਰੇ ਦਰ ਖਦੀਜਾ ਦਾ। ਬਹੁਤ ਮਿਹਰਬਾਨੀ, ਜ਼ਿੰਦਗੀ ਹੋਵੇ ਮਿਹਰਬਾਨੀ। ਕਾਨ ਖਦੀਜਾ ਸਰਗੋਧਿਆਲਿਆਂ ਕਦਰ ਨਹੀਂ ਕਰਨੀ ਤਾਂ ਮੁਲਕ ਵਿੱਚ ਕਿਸੇ ਨਹੀਂ ਕਰਨੀ। ਸ਼ੇਰ ਪੈਥਣਾ ਮਵਾਲੀਆਂ ਹਲਾਲੀਆਂ ਦੇ ਹਾਂ ਠਰ ਜਾਵੇਂ, ਇੰਦਾ ਸ਼ਾਹ ਹਰ ਨਬੀ ਬਣਿਆ, ਇੰਦਾ ਦੇਵਰ ਅਲੀ ਬਣਿਆ, ਜ਼ਿੰਦਗੀਆਂ ਹੋਵਣ। ਜਿਹੜਾ ਬੰਦਾ ਸ਼ੇਰ ਦੇ ਨਾਲ ਨਾਲ ਸਫ਼ਰ ਕਰ ਸੀ ਉਸਨੂੰ ਸ਼ੇਰ ਦਾ ਲੁਤਫਾ ਸੀ, ਜਵਾਨੀਆਂ ਮਾਣੇ, ਮਾਂ ਪਿਓ ਨੂੰ ਨਸੀਬ ਹੋਵੇ। ਪੂਰੀ ਤਵੱਜੋ ਸ਼ੇਰ ਪੈ ਸੁਣਾ, ਆਈਂਦਾ ਸ਼ਾਹ ਹਰ ਨਬੀ ਬਣਿਆ, ਆਈਂਦਾ ਦੇਵਰ ਅਲੀ ਬਣਿਆ, ਆਈਂਦਾ ਸ਼ਾਹ ਹਰ ਨਬੀ ਬਣਿਆ, ਆਈਂਦਾ ਦੇਵਰ ਅਲੀ ਬਣਿਆ, ਨਗੋ ਤਾਲਿਬ ਨਿਕਾ ਜਲੀ ਬਣਿਆ। ਹਰ ਨਬੀ ਬਣਿਆ, ਇਹਦਾ ਦੇਵਰ ਅਲੀ ਬਣਿਆ, ਇਹਦਾ ਸ਼ਾਹ ਹਰ ਨਬੀ ਬਣਿਆ, ਇਹਦਾ ਦੇਵਰ ਅਲੀ ਬਣਿਆ,
طالب نکاح پڑیا گواہ وچ خود جلی بنیا سارے بولو بہت مہربانی بسم اللہ جی پھر آکھ دے میں بھائی بھائی غلام عباس تیرا دل بھی ہے اکھاں چ مل کے نعرہ حیدری دا شاہر نبی بنیا ایندا دے ور علی بنیا ایندا شاہر نبی بنیا ایندا دے ور علی بنیا ابو طالب نکاح پڑیا گواہ وچ خود جلی بنیا واہ واہ تساں جیو تہاڈے بچڑے جیویں سنسار سمے جیو باو رنگے اکسڑے اللہ بادشاہ رنگ دا کالا بنائے حسین بادشاہ کالے رنگ تے سونا رنگ چڑھائے جی بھائی غلام باس جی بھائی غلام باس بولو جی وات آخان چلو پھر آخ دینا آو بسم اللہ بانی مجلس اللہ زبان ہی تاثیر عطا فرماوے اللہ قلم ہی طاقت دے وے دونوں ہاتھ بلند کر کے نعرہ حیدری زندہ شاہر نبی ایک منٹ جی یہ انصاف نہیں اچھا جی یہ اتنا نعرہ نہیں مار اچھا جی تسی دور لا اچھا جی نعرہ تکبیر نعرہ نبی دا گھر وسندی رہی تائیں
ਤਾ ਯਾਰ ਮਾਵਾ ਤੂੰ ਬੁਲੰਦ ਹੈ ਸਰ ਖਦੀਜਾ ਦਾ ਤਾਏ ਤਾ ਯਾਰ ਮਾਵਾ ਤੂੰ ਬੁਲੰਦ ਹੈ ਸਰ ਖਦੀਜਾ ਦਾ ਸਾਡੀ ਮਜਲਿਸ ਦੀ ਠੱਟ ਬੰਨ ਦਿੱਤੀ ਪੜਦਾ ਰਵਾਂ ਅੱਛਾ ਇੰਦਾ ਸ਼ਾਹ ਹਰ ਨਬੀ ਬਣਿਆ ਇੰਦਾ ਦੇਵਰ ਅਲੀ ਬਣਿਆ ਅਬੂ ਤਾਲਿਬ ਨਿਕਾਹ ਪੜਿਆ ਗਵਾ ਵਿੱਚ ਖੁਦ ਜਲੀ ਬਣਿਆ ਨਿਕਾਹ ਹੋਇਆ ਤਬੀਬੀ ਨੇ ਕਰਮ ਦੀ ਇਲਤਜਾ ਕੀਤੀ ਖੁਦਾ ਨੇ ਪਾਕ ਬੀਬੀ ਸੈਯਦਾ ਦਾ ਰਾਇਤਾ ਕੀਤੇ ਇਦਾਰਾ ਤੂੰ ਪਲੇ ਦੀ ਰਹੀ ਨਬੀ ਦਾ ਘਰ ਵਸਦੀ ਰਹੀ ਤਾਏ ਤਾ ਯਾਰ ਮਾਵਾ ਤੂੰ ਬੁਲੰਦ ਹੈ ਸਰ ਖਦੀਜਾ ਦਾ ਤਾਏ ਤਾ ਯਾਰ ਮਾਵਾ ਤੂੰ ਬੁਲੰਦ ਹੈ ਸਰ ਖਦੀਜਾ ਦਾ ਇਨਾਮ ਹੀ ਮਿਲ ਗਏ ਹੁਣ ਦਸ ਪੰਜਾਂ ਪੰਜਾਂ ਕਸੀਦਾਂ ਜਿਹੜਾ ਨਹੀਂ ਜੀ ਅੱਛਾ ਇਹੋ ਵਾ ਤੱਕ ਜੀ ਇਹੋ ਵਾ ਤੱਕ ਅੱਛਾ ਜੀ ਬਿਸਮਿਲ੍ਲਾ ਹੁਣ ਪੰਜਾਂ ਕਸੀਦਾਂ ਦੇ ਦਿੱਤਾ ਤਾਂ ਇੱਕ ਕਸੀਦਾ ਹੋ ਗਿਆ ਇੰਦਾ ਸ਼ਾਹ ਹਰ ਨਬੀ ਬਣਿਆ ਇੰਦਾ ਦੇਵਰ ਅਲੀ ਬਣਿਆ ਅਬੂ ਤਾਲਿਬ ਨਿਕਾ ਪੜਿਆ ਗਵਾ ਵਿੱਚ ਖੁਦ ਜਲੀ ਬਣਿਆ ਨਿਕਾ ਹੋਇਆ ਤਬੀਬੀ ਨੇ ਕਰਮ ਦੀ ਇਲਤਜਾ ਕੀਤੀ ਖੁਦਾ ਨੇ ਪਾਕ ਬੀਬੀ ਸੈਯਦਾ ਦਾ ਰਾਇਤਾ ਕੀਤੀ ਇਦਾਰਾ ਕੋ ਪਲੇਂਦੀ ਰਹੀ ਨਬੀ ਦਾ ਘਰ ਵਸਦੀ ਰਹੀ ਤਾਹੀਂ ਤਾ ਯਾਰ ਮਾਵਾ ਤੂੰ ਬੁਲੰਦ ਹੈ ਸਰ ਖਦੀਜਾ ਦਾ ਤਾਹੀਂ ਤਾ ਯਾਰ ਮਾਵਾ ਤੂੰ ਬੁਲੰਦ ਹੈ ਸਰ ਖਦੀਜਾ ਦਾ ਤਾਹੀਂ ਤਾ ਯਾਰ ਮਾਵਾ ਤੂੰ ਬੁਲੰਦ ਹੈ ਸਰ ਖਦੀਜਾ ਦਾ ਤਾਹੀਂ ਤਾ ਯਾਰ ਮਾਵਾ ਤੂੰ ਬੁਲੰਦ ਹੈ ਸਰ ਖਦੀਜਾ ਦਾ ਸੱਤ ਦਫਾ ਹੋ ਗਿਆ ਤੇ ਸੱਤ ਵਾਰੀ ਹੋਰ ਪੜਾਂ ਅਗਰ ਮਾਫੀ ਮੰਗ ਕੇ ਜੀ ਅਗਲਾ ਸ਼ੇਰ ਪੜਾਂ ਚਾ ਮਾਫੀ ਮੰਗ ਕੇ ਜੀ ਹਾਂ ਸੌ ਅੱਛਾ ਸੌ ਵਾਰੀ ਪੜਾਂ ਤਾਂ ਵੀ ਥੋੜੇ ਅੱਛਾ ਜੀ ਅੱਛਾ ਜੀ ਫਿਰ ਆਖਦੇ ਲਾਲ ਸਾਂਝ ਜੀ ਫਿਰ ਆਖਦੇ ਨਾ ਮਿਲ ਕਿਨਾਰੇ ਹੈਦਰੀ ਪੀਂਦਾ ਸ਼ਾਹ ਹਰ ਨਬੀ ਬਣਿਆ ਆਇੰਦਾ ਦੇ
ਨਦੀ ਦਾ ਘਰ ਵਸੈਂਦੀ ਰੇ ਤੇਤਾ ਯਾਰ ਮਾਵਾ ਤੋਂ ਬੁਲਾਂਦੇ ਸਰਗਦੇ ਦਾਦਾ ਤੇਤਾ ਯਾਰ ਮਾਵਾ ਤੋਂ ਬੁਲਾਂਦੇ ਸਰਗਦੇ ਦਾਦਾ ਤੇਤਾ ਯਾਰ ਮਾਵਾ ਤੋਂ ਬੁਲਾਂਦੇ ਸਰਗਦੇ ਬਿਸਮਿਲਲਾ ਕਿਆ ਬਾਤ ਹੈ ਭਾਈ ਤੁਹਾਡੇ ਸੁਣਨ ਦੀ ਕਿਆ ਬਾਤ ਹੈ ਸਰਗੋਧਿਆ ਲਿਆਓ ਦਾਨਾ ਲੋਗੋ ਬਹੁਤ ਮਿਹਰਬਾਨੀ ਬਹੁ ਸੋਹਣੀ ਕਦਰ ਕੀਤੀ ਨੇ ਬਾਬਾ ਜੀ ਜੇ ਕਦਰ ਕੀਤੀ ਨੇ ਤਾਂ ਇਸ ਤੋਂ ਹੀ ਕੀਮਤੀ ਸ਼ੇਰ ਪਿਆ ਸੁਣਵਾ ਨਾ ਭਾਈ ਗੁਲਾਮ ਬਾਸ ਜੀ ਜ਼ਿੰਦਗੀਆਂ ਹੋਵੇ ਇਸੇ ਬੀਬੀ ਦਾ ਸਦਕਾ ਅੱਲਾ ਬੱਚਿਆਂ ਦੀ ਜ਼ਿੰਦਗੀਆਂ ਦਰਾਜ ਫਰਮਾਵੇ ਸ਼ੇਰ ਮੇਰੀ ਮਰਜ਼ੀ ਦਾ ਬੋਲਣਾ ਨਸੀਬ ਦੇ ਜਿਹੜੇ ਬੋਲ ਸਗਾਏ ਬੁਲਾਏ ਜਿਹੜੇ ਨਾ ਬੋਲ ਸਕੇ ਨਾ ਉਹ ਅਮਲ ਕਰ ਬਵੇਨ ਜਨਾਬ ਬੇਮੀ ਸਮੇਂ ਤਮਾਰ ਤੂੰ ਜ਼ੁਬਾਨ ਉਧਾਰੀ ਮੰਗ ਲਵੇਂ ਸ਼ੇਰ ਪਿਆ ਸੁਣਵਾ ਨਾ ਪੂਰੇ ਦਿਨ ਦੀ ਥਕਾਨ ਪਟੀਜ ਕੇ ਮੁਨਾਫਿਕ ਦੇ ਵਿਹੜੇ 'ਚ ਵੰਜ ਪਾਉ ਸੀ ਲੇਕਿਨ ਤਵੱਜੋ ਸ਼ਰਤ ਯਾਦ ਆ ਕਿਹੜੀ ਗੱਲ ਪਿਆ ਏ ਸ਼ਾਹਜ਼ਾਦੀ ਅਰਬ ਦੀ ਹੈ ਪਾਕੀਜ਼ਾ ਨਸਬ ਦੀ ਹੈ ਬਾਬਾ ਜੀ ਜ਼ਿੰਦਗੀਆਂ ਹੋਵੇ ਨੇ ਸ਼ਹਿਜ਼ਾਦੀ ਅਰਬ ਦੇ ਪਾਕੀਜ਼ਾ ਨਸਬ ਦੇ ਸ਼ਹਿਜ਼ਾਦੀ ਅਰਬ ਦੇ ਪਾਕੀਜ਼ਾ ਨਸਬ ਦੇ ਮਲਕਾ ਦੋ ਜਹਾਨਾਂ ਦੀ ਇਹ ਬਾਨੀ ਖਾਸ ਰੱਬ ਦੀ ਹੈ ਮਲਕਾ ਦੋ ਜਹਾਨਾਂ ਦੇ ਇਹ ਬਾਨੀ ਖਾਸ ਰੱਬ ਦੀ ਹੈ ਮਲਿਕਾ ਤੁਲ ਅਰਬੀ ਸਹਿਲ ਕੋ ਅਰਸ਼ੀ ਸਟੇ ਦੇ ਮਲਿਕਾ ਤੁਲ ਅਰਬੀ ਸਹਿਲ ਕੋ ਅਰਸ਼ੀ ਸਟੇ ਦੇ ਹਰਾਮੀ ਹਿਲ ਜੜਾਈ ਸਹਿਲ ਦਾ ਰੁਤਬਾ ਘਟੇ ਦੇ ਹਰਾਮੀ ਹਿਲ ਜੜਾਈ ਸਹਿਲ ਦਾ ਰੁਤਬਾ ਘਟੇ ਦੇ ਵਜਾਹੇ ਕਿਆ ਜ਼ਮਾਨੇ ਤੇ ਸ਼ਰੀਫਾ ਤੂੰ ਮੈਂ ਦੱਸ ਦੇਵਾ ਵਜਾਏ ਕਿਆ ਜ਼ਮਾਨੇ ਤੇ ਸ਼ਰੀਫਾ ਤੂੰ ਮੈਂ ਦੱਸ ਦੇਵਾ ਅਜਾ ਤੈਂ ਦੁਸ਼ਮਨ ਜ਼ਹਰਾ ਕੁਰਾਨ ਦੇ ਡਰ ਖਦੀ ਜਾ ਅਜਾ ਤੈਂ ਦੁਸ਼ਮਨ ਜ਼ਹਰਾ ਕੁਰਾਨ ਦੇ ਡਰ ਖਦੀ ਜਾ ਅਜਾ ਤੈਂ ਦੁਸ਼ਮਨ ਜ਼ਹਰਾ ਕੁਰਾਨ ਦੇ ਡਰ ਖਦੀ ਜਾ ਸੀਧਾ ਹੋਰ ਹੀ ਪੜ੍ਹਾਂ ਇੱਕ ਪੜ੍ਹਾਂ ਬਈ ਗੱਲ ਅਰੀ ਸ਼ਾਂਤ ਛੀੜੀ ਅੰਜਾਮ ਹੋ ਗਿਆ ਗੱਲ ਅਰੀ ਸ਼ਾਂਤ ਛੀੜੀ ਅੰਜਾਮ ਹੋ ਗਿਆ ਗੱਲ ਅਰੀ ਸ਼ਾਂਤ ਛੀੜੀ ਅੰਜਾਮ ਅੰਜਾਮ ਹੋ
ਜਿਹੜੀਆਂ ਹੀ ਦਿੰਦੀਆਂ ਵੇਨ ਧੰਨ ਸਾਹਿਬ ਅਲੀ ਕੋ ਕੌਣ ਜਾਣੇਗਾ ਕਹਾਂ ਪੇ ਫੈਸਲਾ ਹੋਗਾ ਅਲੀ ਕੋ ਕੌਣ ਜਾਣੇਗਾ ਕਹਾਂ ਪੇ ਫੈਸਲਾ ਹੋਗਾ ਅਲੀ ਕਿਆ ਹੈ ਅਲੀ ਜਾਣੇ ਅਲੀ ਕੋ ਹੀ ਪਤਾ ਹੋਗਾ ਓਏ ਨਮਾਜ਼ੋ ਮੇ ਅਲੀ ਆਏ ਤੋ ਕਹਤੇ ਹੋ ਕਿ ਬਾਤਿਲ ਹੈ ਅਲੀ ਕਾਬੇ ਮੇ ਆਇਆ ਹੈ ਬਤਾ ਕਾਬੇ ਕਾ ਕਿਆ ਹੋਗਾ ਬਹੁਤ ਮਿਹਰਬਾਨੀ ਜ਼ਿੰਦਗੀ ਹੋਵੀ ਖੈਰ ਹੋਵੀ ਚਲੋ ਤੈਂ ਮੇਰੀ ਵਜ਼ਾਤ ਕਰ ਛੋੜੀਏ ਤਾਂ ਮੈਂ ਸ਼ੇਰ ਪੜ੍ਹ ਦੇਵਾਂ ਨਸਰ ਵਸਰ ਨਾ ਕਰਦਾ ਸ਼ੇਰ ਪੜ੍ਹਨਾ ਚਾਹਨਾ ਪੂਰੀ ਤਵੱਜੋ ਗੱਲ ਸਾਰੀ ਇਸ ਕਰ ਛੋੜੀਏ ਪੂਰੀ ਤਵੱਜੋ ਆਦ ਅਕੜੀ ਗੱਲ ਪਿਆ ਸਾਰੀ ਵਾਹ ਜ਼ਿੰਦਗੀ ਅੱਲਾ ਸੁਲਾ ਲੁਕਾਰਾਂ ਤੂੰ ਬਾਹਰ ਨਹੀਂ ਆਏ ਮੈਂ ਦੇਖਾਂ ਬਿਸਮਿਲ੍ਲਾ ਜ਼ਿੰਦਗੀ ਹੋਵੀ ਗਾਜ਼ੀ ਰੰਗ ਲਾਵੇ ਬਹੁਤ ਮਿਹਰਬਾਨੀ ਜਨਾਬ ਨੂੰ ਸ਼ੇਰ ਪੈ ਸੁਣਾਉਣਾ ਮਵਾਲੀਆਂ ਹਲਾਲੀਆਂ ਦੇ ਠਰ ਜਾਵੇਂ ਪੂਰੀ ਤਵੱਜੋ ਬਜ਼ੁਰਗੋ ਜਵਾਨ ਭਾਈਓ ਸ਼ੇਰ ਮੈਨੂੰ ਇੰਝ ਪਸੰਦ ਹੈ ਜਿਵੇਂ 5, 12, 14 ਪਸੰਦ ਹਨ ਦੇਖੋ ਮੈਂ ਧੈਰ ਸਰਗੋ ਧਿਆਲਿਆਂ ਨਹੀਂ ਸੁਣਨਾ ਤਾਂ ਮੁਲਕ 'ਚ ਕਿਸੇ ਨਹੀਂ ਸੁਣਨਾ ਮੈਂ ਉਹ ਹੱਥ ਦੇਖਾਂ ਉਹ ਚਿਹਰੇ ਦੇਖਾਂ ਜਿਹੜੇ ਜਿਹੜੇ ਖੁਸ਼ ਹੋ ਸਨ ਜਿਹੜੇ ਜਿਹੜੇ ਨਾ ਖੁਸ਼ ਹੋ ਸਨ ਪੂਰੀ ਤਵੱਜੋ
زیارت کرنا چاہنا دا کڑی گل پیا مکی کر حق دی لڑائی ہے جاگڑا ہے جاگڑا ہے جاگڑا ہے مکی کر بل آگا حق دی لڑائی ہے مکی کر بل آگا حق دی لڑائی ہے گل دین تو اے ٹورے نسلاں تے آئے ہے گل دین تو اے ٹورے نسلاں تے آئے ہے سفیان دا پوتا ناکام ہو گیا سفیان دا پوتا ناکام ہو گیا عمران دا پوتا اسلام ہو گیا جی میں پیا نہیں یار نہیں ایڈا سونا ماحول بنا کے مٹھا جہا نعرہ لایا نے میں بیمار ہاں لیکن ہون میں اس وقت بالکل ٹھیک مولا حسین دی قسم ہے ٹھیک نعرہ تکبیر نعرہ رسالت نعرہ حیدری اچھا اچھا جی حاضر بابا حاضر جی پھر آخ دینا مل کے نعرہ حیدری مکی کر بل آگا حق دی لڑائی ہے مکی کر بل آگا حق دی لڑائی ہے گل دین تو اے ٹورے نسلا تے آئی ہے گل دین تو اے ٹورے نسلا تے آئی ہے سفیان دا پوتا ناکام ہو گیا سفیان دا پوتا ناکام ہو گیا عمران دا پوتا اسلام ہو گیا ریت پہ سویا ہے دیکھ لو مسجدوں میں ڈھونڈتے ہو کون سے اسلام کو آئیے صدقے جی ہاں چار سال دی چار سال معصوما آئیے صدقے کون جی بسم اللہ بزرگ دن کئے ویلے آئیے جڑے ویلے سارے مارے گئے مارو مارو دی آواز
ਪਿਆਂ ਦੀ ਆਈ ਗੋੜੇ ਨਾਲ ਗੋੜਾਈ ਸੋਮ ਦੇ ਨਾਲ ਸੋਮਾਈ ਔਖੀਓ ਕਦੀ ਬਾਬੇ ਨੂੰ ਮਿਲਣ ਆਈਏ ਆਈਏ ਜ਼ਖਮੀ ਪਿਓ ਕੋ ਮਿਲਣ ਗੀਤੇ ਵਿੱਚ ਬਣਦੇ ਸਹਿ ਸਕੀਨਾ ਹਾ ਪਿਓ ਤੇ ਧੀਦਾ ਮਗਦਲ ਵਿੱਚ ਮੁਲਾਕਾਤ ਦਾ ਅਜਬ ਰੰਗ ਜ਼ਰਦ ਥਿਆ ਮਾਸੂਮਾ ਦਾ ਜਦਾਂ ਡਿੱਠਾ ਇਸ ਕਮੀਨਾ ਮਾਤਮ ਜੀ ਇਹ ਪੜਦਾ ਰਵਾਂ ਆਈਏ ਜ਼ਖਮੀ ਪਿਓ ਕੋ ਮਿਲਣ ਗੀਤ ਵਿੱਚ ਬਣਦੇ ਆ ਪਿਓ ਤੇ ਧੀ ਦਾ ਮਗਦਲ ਵਿੱਚ ਮੁਲਾਕਾਤ ਦਾ ਜਬ ਕਰੇ ਨਾ ਪਿਓ ਸਰ ਚੁੰਮਿਆ ਦੀ ਗੱਲ ਚੁੰਮਿਆ ਆਏ ਮੂੰਹ ਤੇ ਸੁਰਖ ਪਸੀਨਾ ਰੰਗ ਜ਼ਰਦ ਥਿਆ ਮਾਸੂਮ ਦਾ ਕਾਤਲਾਂ ਦੇ ਰਹਿ ਵੱਲਦੇ ਰਹਿ ਬੜੀ ਮਨੋਰੀ ਵਾਲੀ ਮਜਲਿਸ ਸੀ ਅੱਲਾਹ ਜੀ ਭਾਈ ਦਾ ਇਨਸਾਫ ਨਾਲ ਦੱਸ ਧੀਆਂ ਮਿਲਣ ਆਵੇਂਤਾ ਦਿਨ ਇੰਤਜ਼ਾਰ ਕਰੋ ਸਾਹਮਣੇ ਗਰੀਬ ਦੀ ਧੀ ਪਈਆ ਦੀ ਲੋਕ ਮਿਲਣ ਤਾਂ ਦੇ ਕਿਹੋ ਜਿਹਾ ਜ਼ਾਲਿਮਾਂ ਨੂੰ ਹੁਸੈਨ ਬਾਦਸ਼ਾਹ ਦੀ ਧੀ ਆਈ ਮੁਸਲਮਾਨਾਂ ਮਿਲਣ ਹੀ ਨਾ ਦਿੱਤਾ ਸਦਕੇ ਜਵਾਨੀਆਂ ਮਾਣੇ ਹਯਾਤੀਆਂ ਨਹੀਂ ਕਾਤਲਾਂ ਦੇ ਰਹਿ ਬਾਬਾ ਜੀ ਵੱਲਦੇ ਰਹਿ ਜ਼ਜਰ ਇਬਨ ਕੈਸ ਹੈ ਇਰਾਦਾ ਬਣਾਏ ਜੋ ਮੈਂ ਵਾਰ ਕਰੇ ਨਾ ਜਦੋਂ ਤਲਵਾਰ ਅਲਮ ਕੀਤੀ ਡਿੱਠਾ ਉਸਦਾ ਝੋਲੀ ਛੋਟੀ ਜਿਹੀ ਧੀ ਜਿਹੜਾ ਸੰਗ ਦਿਲ ਆਈ ਤਲਵਾਰ ਨਿਆਮ ਵਿੱਚ ਪਾ ਕੇ ਵਾਪਸ ਲੈ ਦਿਲ ਦੇ ਵਿੱਚ ਖਿਆਲ ਕਰਕੇ ਦਾਂਦੇ ਏਡੀਆਂ ਧੀਆਂ ਦੇ ਸਾਹਮਣੇ ਪਿਓਾਂ ਨੂੰ ਨਹੀਂ ਮਰੀਦਾ ਮੈਂ ਕੁਰਬਾਨ ਉਲਝਾਂ ਵਾਪਸ ਵੱਲੇ ਸਾਹਮਣੇ ਡਿੱਠਾ ਤਾਂ ਸ਼ਿਮਰ ਪਿਆਂਦੇ ਇੱਕ ਹੱਥ 'ਚ ਪੱਥਰ ਏ ਦੂਜੇ 'ਚ ਖੰਜਰ ਏ ਅੱਲਾ ਜਾਣੇ ਤੈਜ ਕਰੇ ਦਾਂਦੇ ਜਾਂ ਖੁੰਡਾ ਕਰੇ ਦਾਂਦੇ ਜਰਿਬ ਨੇ ਕਹਿ ਸਕਦਾ ਸ਼ਿਮਰਾ ਤੇਰੇ ਜ਼ੁਲਮ ਦਾ ਉਸਤਾਦ ਆ ਮੈਂ ਤੇਰੇ ਕੋਲ ਪੁੱਛਦਾ ਕਿਨ ਵਹਿੰਦਾ ਏ ਆਦਾ ਜਿਹੜਾ ਲੱਥਾ ਬੈਠਾ ਇੱਕ ਵਾਰ ਕਰੇ ਸਾਂ ਮੀਰ ਸ਼ਾਮ ਦਾ ਵੱਡਾ ਇਨਾਮ ਪੈਸਾ ਅਕਲ ਮਾਰ ਕੇ ਆਦਾ ਮੈਂ ਹਾਲਤ ਦੇਖਿਆ ਨਾ ਤੂੰ ਨਮਾਰ ਲਾ ਦੇ ਸਦਕੇ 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 ਲੰਮੇ ਦੀ ਹਵਾ ਚੱਲਦੀ ਹੈ ਬਦਨ ਚੂ ਉੱਬੇ ਲੱਗ ਪੈਂਦੀ ਹੈ ਉੱਬੇ ਦੀ ਹਵਾ ਚੱਲਦੀ ਹੈ ਬਦਨ ਚੂ ਲੰਮੇ ਲੰਘ ਪੈਂਦੀ ਹੈ ਤੂੰ ਨਾ ਮਾਰ ਲਾ ਦੇ ਤਾਈ ਆਪੇ ਮਰਵੇ ਸੀ ਆਦੇ ਡਾਕਟਰ ਸਹੀ ਇਤਨਾ ਕਰੀਬ ਮਰ ਗਿਆ ਇੱਕ ਵਾਰ ਕਰ ਛੋੜਿਆ ਵੀ ਅਮੀਰ ਸ਼ਾਮ ਦਾ ਵੱਡਾ ਇਨਾਮ ਪਾਵੇ ਆਦੇ ਮੈਂ ਇਰਾਦਾ ਹੀ ਬਣਾਇਆ ਤਲਵਾਰ ਹੀ ਅਲਮ ਕੀਤੀ ਹੈ ਲੇਕਿਨ ਮੈਨੂੰ ਇੱਕ ਗੱਲ ਰੋਕ ਗਈ ਹੈ ਆਦੇ ਡਾਕਟਰ ਸਹੀ ਹੁੰਦਾ ਰੋਕਣ ਵਾਲਾ ਤਾਂ ਬੱਚਿਆ ਕੋਈ ਨਾ ਹੁੰਦਾ ਅਕਬਰ ਮਾਰਾ ਗਿਆ ਹੁੰਦਾ ਕਾਸੇ ਮਾਰਾ ਗਿਆ ਉਹਦੇ ਗਾਜ਼ੀ ਜੈ ਬਹਾਦਰ ਮਾਰ ਤਲਵਾਰ ਲਮਕੀ ਦੀ ਮੈਂ ਡਿੱਡਾ ਤਾਂ ਝੋਲੀ ਚ ਛੋਟੀ ਜਿਹੀ ਧੀ ਨਿੱਕੇ ਨਿੱਕੇ ਹੱਥ ਜੋੜ ਕੇ ਆਦੀ ਬੈਠੀ ਆਈ ਮੇਰਾ ਬਾਬਾ ਕੱਲਾ ਰਹਿ ਗਿਆ ਸਦਕੇ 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 ਸਦਕੇ
میرے بابے دا چھڑاون والا کوئی نہیں بچیا کوئی نہیں بچیا تو نہ مار لازے تے اپے مر ویسی اے شمر کتے دا بچہ نہیں رکا ٹردو سامنے آئے ڈٹھس تے جھولی چھوٹی جئی تھی حقل مار کدے مسافراں جڑی جھولی چ بیٹھی آئی کیا لگدی آئی سیدا دا غریب دی دھی اے آدے آپ سڈی آئی یا پو آئی اے سیدا دا کمینا اوکھے ویلے دھیاں بلائیاں نہیں ویندیاں آپ آویندیاں آدے اٹھاندا یا میں اٹھاواں سیدا دا مرا بچڑا اے بڑا ظالم ای ظلم کرے میری جھولی چھوڑ دی جھولی چھوڑی ہے سات قدمہ دے فاصلے تے آئیے جھنک دیتی ہے مظلوم دی ڈھا نکل گئی ہے حقل ماری ہے سیادہ دے نیاد تھڑکا میں تو ملن آئی ہے نہیں ظالم ظلم کری دا جہن دے پیوتے یا کھاوا